ਹੈਲੋ ਫਰੈਂਡਸ, ਸਵਾਗਤ ਹੈ ਮੇਰੇ YouTube ਚੈਨਲ ਅਮਨ ਡਿਜ਼ਾਈਨਰ ਦੇ ਵਿੱਚ। ਅੱਜ ਆਪਾਂ ਸਿੱਖਾਂਗੇ ਬੈਡਮਿੰਟਨ ਦਾ ਗਰਾਊਂਡ AutoCAD ਦੇ ਵਿੱਚ ਡਿਜ਼ਾਈਨ ਕਰਨਾ ਤੇ ਜਿਹਦੀਆਂ ਕਮਾਂਡਸ ਆਪਾਂ ਯੂਜ਼ ਕਰਾਂਗੇ ਲਾਈਨ, ਮਿਰਰ, ਆਫਸੈਟ। ਇਹ ਆਪਣੀਆਂ ਕਾਮਨ ਕਮਾਂਡਸ ਹੋਣਗੀਆਂ ਜੀ। ਤੇ ਅੱਜ ਆਪਾਂ ਟੌਪਿਕ ਸ਼ੁਰੂ ਕਰਦੇ ਹਾਂ। ਤਾਂ ਉਸ ਤੋਂ ਪਹਿਲਾਂ ਮੇਰਾ YouTube ਚੈਨਲ ਅਮਨ ਡਿਜ਼ਾਈਨਰ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਅੱਜ ਦੀ ਕਲਾਸ ਦਾ ਟੌਪਿਕ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬੈਡਮਿੰਟਨ ਦਾ ਗਰਾਊਂਡ ਹੁੰਦਾ ਹੈ, ਉਹਦਾ ਆਪਾਂ ਨੂੰ ਸਾਈਜ਼ ਦਾ ਪਤਾ ਹੋਣਾ ਚਾਹੀਦਾ ਹੈ। ਬੈਡਮਿੰਟਨ ਦਾ ਗਰਾਊਂਡ 20 ਫੁੱਟ ਵਿਡਥ ਹੁੰਦੀ ਹੈ ਜੀ ਤੇ 44 ਮਤਲਬ 44 ਫੁੱਟ ਲੈਂਥ ਹੁੰਦੀ ਹੈ ਜੀ ਇਸਦੀ। ਤਾਂ ਸਭ ਤੋਂ ਪਹਿਲਾਂ ਆਪਾਂ ਲਾਈਨ ਕਮਾਂਡ ਦਾ ਯੂਜ਼ ਕਰਾਂਗੇ ਜੀ। ਲਾਈਨ ਕਮਾਂਡ ਲੈਫਟ ਸਾਈਡ ਦੇ ਉੱਤੇ ਦੇਖੋ ਤੁਸੀਂ, ਲਾਈਨ ਆਪਸ਼ਨ ਬਣਿਆ ਹੋਇਆ ਜੀ। ਇਸ ਨੂੰ ਕਲਿੱਕ ਕਰਾਂਗੇ, ਉਸ ਤੋਂ ਬਾਅਦ ਆਪਾਂ ਡਰਾ ਕਰਾਂਗੇ। ਮੈਨੇ ਲਾਈਨ ਕਮਾਂਡ ਨੂੰ ਯੂਜ਼ ਕਰਨ ਵਾਸਤੇ ਕਲਿੱਕ ਕੀਤਾ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਇਹਦੇ ਵਿੱਚ ਆਪਾਂ ਫਿਗਰ ਭਰਨਾ ਹੈ ਜੋ ਕਿ 20 ਫੁੱਟ ਭਰਨਾ ਹੈ ਵਿਡਥ ਦੇ ਵਿੱਚ, 20 ਫੁੱਟ। ਉਸ ਤੋਂ ਬਾਅਦ ਐਂਟਰ। ਮੈਂ ਇੱਥੇ ਐਂਟਰ ਦਾ ਯੂਜ਼ ਵੀ ਕਰ ਸਕਦਾ ਤੇ ਸਪੇਸ ਦਾ ਯੂਜ਼ ਵੀ ਕਰ ਸਕਦਾ। ਤੁਸੀਂ ਦੇਖੋਗੇ ਮੈਨੇ 20 ਫੁੱਟ ਦੀ ਜਿਹੜੀ ਇਹਦੀ ਲੈਂਥ ਹੈ ਜੀ, ਵਿਡਥ ਹੈ ਸੌਰੀ, ਮੈਨੇ 20 ਫੁੱਟ ਦੀ ਯੂਜ਼ ਕਰ ਦਿੱਤੀ ਹੈ। ਉਸ ਤੋਂ ਬਾਅਦ ਨੈਕਸਟ ਆਪਾਂ ਇਹਦੀ 44 ਮਤਲਬ 44 ਫੁੱਟ ਦੀ ਲੈਂਥ ਨੂੰ ਯੂਜ਼ ਕਰਾਂਗੇ। 44 ਫਿਟ। ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਤਰੀਕੇ ਦੇ ਨਾਲ ਆਪਣਾ ਗ੍ਰਾਫ ਤਿਆਰ ਹੁੰਦਾ ਜਾ ਰਿਹਾ ਹੈ। ਇਸ ਤਰ੍ਹਾਂ ਮੈਂ ਇਸ ਨੂੰ ਆਫਸੈਟ ਕਰਕੇ ਵੀ ਇਹਦੇ ਵਿੱਚ ਡਰਾ ਕਰ ਸਕਦਾ, ਲਾਈਨ ਕਮਾਂਡ ਦੇ ਨਾਲ ਵੀ ਇਹਨੂੰ ਕਰ ਸਕਦਾ, ਠੀਕ ਹੈ ਜੀ, ਤੇ ਮਿਰਰ ਦੇ ਨਾਲ ਵੀ ਕਰ ਸਕਦਾ ਜੀ। ਤਾਂ ਮੈਂ ਤੁਹਾਨੂੰ ਦੋਵੇਂ ਤਰੀਕੇ ਇਹ ਯੂਜ਼ ਕਰਕੇ ਦਿਖਾਉਂਦਾ। ਸਭ ਤੋਂ ਪਹਿਲਾਂ ਆਪਾਂ ਮਿਰਰ ਕਮਾਂਡ ਯੂਜ਼ ਕਰਦੇ ਹਾਂ। ਤੁਸੀਂ ਦੇਖੋਗੇ ਰਾਈਟ ਸਾਈਡ ਦੇ ਉੱਤੇ ਜਿਹੜੇ ਇਹ ਆਪਸ਼ਨ ਦਿੱਤੇ ਹੋਏ ਨੇ, ਜਿੱਥੇ ਮੇਰਾ ਮਾਊਸ ਹੈ ਜੀ। ਸਭ ਤੋਂ ਪਹਿਲਾਂ ਉੱਪਰ ਹੈ ਜੀ ਇਰੇਜ਼ਰ, ਉਸ ਤੋਂ ਬਾਅਦ ਹੈ ਜੀ ਕਾਪੀ, ਉਸ ਤੋਂ ਬਾਅਦ ਮਿਰਰ, ਉਸ ਤੋਂ ਬਾਅਦ ਹੈ ਜੀ ਆਫਸੈਟ। ਸਭ ਤੋਂ ਪਹਿਲਾਂ ਆਪਾਂ ਮਿਰਰ ਯੂਜ਼ ਕਰਦੇ ਹਾਂ। ਤੁਸੀਂ ਦੇਖੋਗੇ ਮੈਨੇ ਮਿਰਰ ਯੂਜ਼ ਕਰਨ ਵਾਸਤੇ ਉਹਨੂੰ ਸਿਲੈਕਟ ਕਰ ਲਿੱਤਾ। ਉਸ ਤੋਂ ਬਾਅਦ ਮੈਨੇ ਆਬਜੈਕਟ ਨੂੰ ਸਿਲੈਕਟ ਕਰ ਦਿੱਤਾ। ਉਸ ਤੋਂ ਬਾਅਦ ਐਂਟਰ ਕਰਕੇ ਫਿਰ ਮੈਨੇ ਇਹਦਾ ਸੈਂਟਰ ਪੁਆਇੰਟ ਲੈ ਕੇ ਇਸ ਨੂੰ ਸਿਲੈਕਟ ਕਰਕੇ ਆਬਜੈਕਟ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਮਿਰਰ ਕਰਤਾ, ਹੁਣ ਆਫਸੈਟ ਕਰਕੇ ਦਿਖਾਉਣਾ। ਆਫਸੈਟ ਨੂੰ ਕਰਨ ਵਾਸਤੇ ਆਪਾਂ ਨੂੰ ਤੁਸੀਂ ਦੇਖੋਗੇ ਆਫਸੈਟ ਦੇ ਉੱਤੇ ਇਹ ਆਪਸ਼ਨ ਆ ਰਹੀ ਹੈ। ਮੈਂ ਆਫਸੈਟ ਕੀਤਾ, ਮੈਨੂੰ ਪਤਾ ਹੋਣਾ ਚਾਹੀਦਾ ਮੇਰਾ ਆਫਸੈਟ ਕਿੰਨਾ ਹੈ। 44 ਫਿਟ 'ਤੇ ਮੈਨੇ ਯੂਜ਼ ਕਰਨਾ ਹੈ, 44 ਫਿਟ। ਐਂਟਰ। ਉਸ ਤੋਂ ਬਾਅਦ ਤੁਸੀਂ ਦੇਖੋਗੇ ਮੈਨੇ ਆਪ ਨੂੰ ਮਿਰਰ ਵੀ ਯੂਜ਼ ਕਰਕੇ ਦਿਖਾਇਆ ਤੇ ਆਫਸੈਟ ਵੀ ਯੂਜ਼ ਕਰਕੇ ਦਿਖਾਇਆ ਤੇ ਲਾਈਨ ਵੀ ਯੂਜ਼ ਕਰਕੇ ਦਿਖਾਇਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੂੰ ਆਪਣੇ ਗ੍ਰਾਫ ਬਾਰੇ, ਆਪਣੀ ਡਰਾਇੰਗ ਬਾਰੇ, ਜੋ ਆਪਾਂ ਬਣਾਉਣਾ ਚਾਹ ਰਹੇ ਹਾਂ ਉਸ ਦੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਪਾਂ ਨੂੰ ਕਿਸ ਤਰ੍ਹਾਂ ਦਾ ਕੀ ਡਿਜ਼ਾਈਨ ਕਰਨਾ ਹੈ, ਠੀਕ ਹੈ ਜੀ। ਤੇ ਆਓ ਅੱਗੇ ਆਪਾਂ ਸਿੱਖਣਾ ਸ਼ੁਰੂ ਕਰਦੇ ਹਾਂ ਇਸ ਦੇ ਬਾਰੇ। ਅੱਗੇ ਤੁਸੀਂ ਦੇਖੋਗੇ ਇਹ ਮੈਨੇ ਰੈਕਟੈਂਗਲ ਜਿਹੜਾ ਲੱਗ ਚੁੱਕਿਆ ਜੀ ਮੇਰਾ। ਉਸ ਤੋਂ ਬਾਅਦ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਬੈਕ ਬਾਉਂਡਰੀ ਲਾਈਨ ਹੈ ਜਿਹੜੀ ਉਹ ਕਿੰਨੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਲੌਂਗ ਸਰਵਿਸ ਲਾਈਨ, ਡਬਲ ਲਾਈਨ ਕਿੰਨੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ। ਤੁਸੀਂ ਦੇਖੋਗੇ ਮੈਂ ਦੁਬਾਰਾ ਤੋਂ ਫਿਰ ਆਫਸੈਟ ਯੂਜ਼ ਕਰ ਰਿਹਾ ਹਾਂ। ਆਫਸੈਟ ਯੂਜ਼ ਕਰਨ ਵਾਸਤੇ ਮੈਂ ਇਹ ਵਾਲੀ ਲਾਈਨ ਨੂੰ ਯੂਜ਼ ਕਰੂੰਗਾ ਜੀ। ਇਸ ਨੂੰ 2 ਫੁੱਟ 6 ਇੰਚ 'ਤੇ ਆਫਸੈਟ ਕਰੂੰਗਾ ਜੀ, ਠੀਕ ਹੈ ਜੀ। ਮੈਂ ਸੇਮ ਇਸ ਸਾਈਡ ਵੀ ਕਰੂੰਗਾ। ਉਸ ਤੋਂ ਬਾਅਦ ਆਫਸੈਟ ਮੈਂ ਦੁਬਾਰਾ ਤੋਂ ਲੂँਗਾ ਜੀ, ਕਿਉਂਕਿ ਆਪਾਂ ਨੇ ਇਸ ਲੌਂਗ ਲਾਈਨ ਤੋਂ ਜਿਹੜੀ ਇਹਦੀ ਲੈਂਥ ਹੈ 44 ਤੋਂ 44 ਫਿਟ ਲਾਈਨ ਤੋਂ ਅੰਦਰ ਜਿਹੜੀ ਇਹਦੀ ਸਿੰਗਲ ਲਾਈਨ ਹੈ ਉਹ ਕਿੰਨੀ ਹੋਣੀ ਚਾਹੀਦੀ ਹੈ, ਜੋ 1.5 ਫੁੱਟ ਹੋਣੀ ਚਾਹੀਦੀ ਹੈ, 1 ਫੁੱਟ 6 ਇੰਚ। ਤੁਸੀਂ ਦੇਖੋ ਮੈਂ ਆਫਸੈਟ ਦੇ ਨਾਲ ਦੋਨਾਂ ਨੂੰ ਸੈੱਟ ਕਰ ਦਿੱਤਾ। ਹੁਣ ਆਪਾਂ ਨੂੰ ਇਹ ਇੰਨਾ ਸੋਹਣਾ ਰੈਕਟੈਂਗਲ ਡਬਲ ਲਾਈਨ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਜੀ। ਉਸ ਤੋਂ ਬਾਅਦ ਆਪਾਂ ਨੇ ਸੈਂਟਰ ਲਾਈਨ ਲੈਣੀ ਹੈ। ਸੈਂਟਰ ਲਾਈਨ ਆਪਾਂ ਨੂੰ ਪਤਾ ਹੋਣਾ ਚਾਹੀਦੀ ਹੈ ਕਿੰਨੀ ਹੈ ਜੀ, ਠੀਕ ਹੈ। ਮੈਂ ਦੁਬਾਰਾ ਤੋਂ ਆਫਸੈਟ ਯੂਜ਼ ਕਰੂੰਗਾ ਜੀ। ਉਸ ਤੋਂ ਬਾਅਦ ਮੈਨੂੰ ਪਤਾ ਹੋਣਾ ਚਾਹੀਦਾ ਕਿ ਮੇਰੀ ਸੈਂਟਰ ਲਾਈਨ ਜਿਹੜਾ ਜਿਹਦੇ ਉੱਪਰ ਆਪਣਾ ਨੈੱਟ ਲੱਗਦਾ ਹੁੰਦਾ ਹੈ, ਨੈੱਟ ਦੇ ਪੋਲ ਲੱਗਦੇ ਹੁੰਦੇ ਹਨ, ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿੰਨਾ ਹੋਣਾ ਚਾਹੀਦਾ ਜੀ। ਤਾਂ ਉਹ ਆਪਣਾ 44 ਦਾ ਹਾਫ ਹੈ ਜੀ, ਜਿਹੜਾ 22 ਫਿਟ ਹੋਣਾ ਚਾਹੀਦਾ। ਇਸ ਕਰਕੇ ਮੈਂ 22 ਫਿਟ ਯੂਜ਼ ਕਰਨ ਤੋਂ ਬਾਅਦ ਇਸ ਨੂੰ ਆਫਸੈਟ ਕਰ ਦੇਵਾਂਗਾ। ਤੁਸੀਂ ਦੇਖੋਗੇ ਬਿਲਕੁਲ ਹੀ ਸੈਂਟਰ ਦੇ ਵਿੱਚ ਇਹ ਲਾਈਨ ਲੱਗ ਚੁੱਕੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਆਪਾਂ ਨੂੰ ਇਹਦਾ ਪਤਾ ਹੋਣਾ ਚਾਹੀਦਾ ਜਿਹੜੀ ਇਹ ਲੌਂਗ ਸਰਵਿਸ ਲਾਈਨ ਹੈ ਜੀ, ਜਿਹੜੀ ਲੌਂਗ ਸਰਵਿਸ ਲਾਈਨ ਡਬਲ ਲਾਈਨ ਹੈ, ਇਸ ਤੋਂ ਇਸ ਜਿਹੜੀ ਮਿਡਲ ਲਾਈਨ ਹੁੰਦੀ ਹੈ ਸ਼ੋਰਟ ਸਰਵਿਸ ਲਾਈਨ ਕਹਿ ਦਿੰਦੇ ਨੇ ਜਿਹਨੂੰ, ਉਹ ਕਿੰਨੀ ਹੋਣੀ ਚਾਹੀਦੀ ਹੈ ਜੀ। ਉਹ 13 ਫੁੱਟ ਹੋਣੀ ਚਾਹੀਦੀ ਆ।
ਆਪਾਂ ਆਫਸੈਟ ਕਰਾਂਗੇ 13 ਫੁੱਟ ਦੇ ਉੱਤੇ। ਸੇਮ ਇਸੇ ਤਰ੍ਹਾਂ ਇੱਧਰ ਵਾਲੀ ਸਾਈਡ ਵੀ ਆਪਾਂ ਇਸ ਨੂੰ ਇਸੇ ਤਰ੍ਹਾਂ ਕਰਾਂਗੇ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸੈਂਟਰ ਲਾਈਨ ਜਿਹੜੀ ਆਪਣੀ ਲੈਫਟ ਤੁਸੀਂ ਦੇਖ ਰਹੇ ਹੋ, ਲੈਫਟ ਸਰਵਿਸ ਕੋਟ ਤੇ ਰਾਈਟ ਸਰਵਿਸ ਕੋਟ। ਠੀਕ ਹੈ ਜੀ। ਰਾਈਟ ਸਰਵਿਸ ਕੋਟ ਤੇ ਲੈਫਟ ਸਰਵਿਸ ਕੋਟ ਦੀ ਜਿਹੜੀ ਸੈਂਟਰ ਲਾਈਨ ਆ ਉਹ ਕਿੰਨੀ ਹੋਣੀ ਚਾਹੀਦੀ ਹੈ? ਇਹਦਾ ਹਾਫ ਆਏਗਾ ਜੀ। ਜਿਵੇਂ ਕਿ ਇਹ 20 ਫਿਟ ਹੈ, ਇਸ ਦਾ ਆਫਸੈਟ ਲੈ ਕੇ ਆਪਾਂ 10 ਫਿਟ ਦੇ ਉੱਤੇ ਆਫਸੈਟ ਕਰ ਦੇਵਾਂਗੇ ਜੀ। ਤੁਸੀਂ ਦੇਖੋ। ਠੀਕ ਹੈ ਜੀ। ਇਹ ਹੋ ਚੁੱਕਿਆ। ਹੁਣ ਮੈਂ ਇਸ ਨੂੰ ਟ੍ਰਿਮ ਕਰਾਂਗਾ ਜੀ। ਇੱਕ ਆਪਸ਼ਨ ਇਹ ਬਣ ਗਿਆ, ਦੇਖੋ ਕਿੰਨਾ ਸੋਹਣਾ ਤਿਆਰ ਹੋ ਚੁੱਕਿਆ ਜੀ। ਤੇ ਇਹ ਬਹੁਤ ਸੁੰਦਰ ਤਰੀਕੇ ਦੇ ਨਾਲ ਆਪਾਂ ਸਿੱਖ ਰਹੇ ਹਾਂ। ਅਗਰ ਕਿਸੇ ਨੂੰ ਮੇਰੇ ਸਿਖਾਉਣ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਉਹ ਮੈਨੂੰ ਕਮੈਂਟ ਕਰਕੇ ਦੱਸ ਸਕਦਾ ਹੈ, ਤਾਂ ਆਪਾਂ ਉਸ ਨੂੰ ਬਹੁਤ ਸੁੰਦਰ ਤਰੀਕੇ ਨਾਲ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਬਹੁਤ ਸੁੰਦਰ ਤਰੀਕੇ ਦੇ ਨਾਲ ਆਪਾਂ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਦੇ ਰਹਾਂਗੇ। ਠੀਕ ਹੈ ਜੀ। ਅੱਜ ਦਾ ਟੌਪਿਕ ਇਹ ਹੈ